पहली बेनती यह है कि दिल्ली के एक साल हो गया किसान मोर्चा चल के उस मोर्चे को लेके अपनी पार्टी अज तक किसान जो बेहतरी की गलबात की है बहुत ज़्यादा की थी जी। मैं तो वहाँ पे कई बार गया शुरू से लेके अगर देखें मेरे को तो याद भी नहीं कितने सारे कदम वो फाइल मेरे पास आई थी केंद्र सरकार से और उन्होंने जिसकी वजह से केंद्र सरकार से हमारे रिश्ते भी खराब हुए लेकिन मेरे लिए वो इम्पोर्टेंट नहीं है। अगर वो एक कदम नहीं उठाया होता तो जैसे ही आप लोग अंदर घुसते सब लोगों को जैसे अन्ना आंदोलन में हम लोगों को स्टेडियम में डाल दिया था याद है आप लोगों को इसी तरह से वो करते उसके बाद जगह के जब अब मतलब शुरू शुरू में जब आप लोग आए थे तो कई दिनों तक खाने का जितनी ज़रूरत थी सारी चीज़ें सरकार की तरफ से भी आम आदमी पार्टी की तरफ से भी हम लोग वहाँ पर 24 घंटे मौजूद थे। हमने स्पेशल असेंबली का सेशन बुला के मता पास करके तीनों कानूनों को हमने रद्द करने की मांग करी। उसके बाद हम लगातार आप लोगों के जथेबंदियों के टच में हैं जो जो आप लोगों ने जब जब कहा वैसे वैसे हमने किया। हम तो हमेशा किसानों के साथ हैं। अभी पिछले हफ्ते आपने सुना होगा कि दिल्ली के जैसे पंजाब में फसल बर्बाद हो गई है बारिश के कारण दिल्ली के अंदर भी फसल बर्बाद हो गई। तो दिल्ली के अंदर पिछले 7 साल से जब से मेरी सरकार है मेरे ख्याल से 3 या 4 बार ऐसा हो चुका कि फसल बर्बाद हुई है और हमने 50,000 रुपये हेक्टेयर के हिसाब से लोगों किसानों को मुआवजा दिया ऐलान नहीं किया ऐलान करने के 3 महीने के अंदर उनके अकाउंट के खाते के अंदर मुआवजा पहुँच गया। अभी फिर मैंने ऐलान कराया सबकी तो पैमाइश वगैरह चल रही है और अगले 2 महीने के अंदर सबके अकाउंट में हम तो हमेशा किसानों के साथ हमने पानी के टैंकर भेजे हमने वो सारे टॉयलेट वगैरह भेजे 26 जनवरी के बाद पुलिस ने उन सारे पानी के टैंकरों को और सारे टॉयलेट वगैरह को रास्ते में रोक दिया उसके वीडियो है हमारे पास और उसको हमने जारी किया। आपके किसान जथेबंदियों के जो नेता है उन्होंने कि वो आने नहीं दे रहे उनको रास्ते में रोक दे पुलिस हमारे पास नहीं है पुलिस ने उनको रोक दिया। जेड़ा अरविंद केजरीवाल है वो डावर माइंडेड अज असी किसान संयुक्त किसान मोर्चे वालों कह रहे हैं एक पासे केजरीवाल कह रहा मैं दिल्ली के बार्डर से जोड़े किसान लड़ाई लड़ रहे हैं मैं उन्होंने साथ दे रहा पर उन्होंने पानी तक उत्थे दिता नहीं जा गया 26 जनवरी तो बाद लाल किले की घटना तो बाद इन्हें मतलब पानी वाला लैटरिन वाले जोड़े मतलब पहले दिते से वो वापस ले ले। दूजी गल असी 2.5 घंटे बैठ के सवाल पूछे भी तुसी बेट इन्हों की भी सवालों का जवाब सानू दो केजरीवाल साहब पहले भजे बाद जो असी विरोध किया भी असी सड़क के उत्ते बैठांगे साढ़े सवालों का जवाब दो साढ़े को आके बैठे और वो केजरीवाल साहब ने एक भी जवाब का सवाल का जवाब सही नहीं दिता। पहली गल असी उन्होंने कहा भी कारपोरेट जिहड़े घराने ने वो देश नू लुट रहे ने तुसी मतलब निजीकरण के पक्ष के विचों भी उन्होंने कोले कोई जवाब नहीं 370 धारा जिहड़ा जम्मू कश्मीर की तोड़ी गई एक पासे तुसी कहने दिल्ली नू वध अधिकार दिते जाण मैनू दिल्ली सुप्रीम कोर्ट तक तुसी चले गए कि दिल्ली की पुलिस दिल्ली की सरकार के हवाले की जाए दूजे पासे तुसी एक धारा 370 जम्मू कश्मीर के जिहड़े वध अधिकार ने वह खोहे जा रहे हैं उहदे पक्ष बीजेपी के नाल खड़ रहे हो। अज असी यह कहना चाहते हैं मीडिया नूं कि केजरीवाल साहब जो इनकलाब जिंदाबाद का नारा ला के नवी राजनीति शुरू करना चाहते हैं कोई नवी राजनीति नहीं ये बीजेपी की बी टीम है आर एस एस की बी टीम है असी पहला भी देखे
जो मतलब घट गिनतियां दे उत्ते हमलियां दे हुंदे ने उहदे पक्ष दे विच इन्हां ने मतलब बीजेपी दी लाइन नाल खड़ना हुंदा है। किसानी दे इशू दे उत्ते इन्हां ने बीजेपी दे नाल खड़ना है। कारपोरेट घराणियां दे निजीकरण दा जिहड़ा पक्ष है वह बड़ी तेजी दे नाल इह भी दिल्ली दे विच लागू कर रहे हैं। इस करके जिहड़ी पंजाब दे लोकां नूं गुमराह करन लई तुरे फिरदे ने। अज्ज मानसा दे विच किसानां नाल गल करन लई प्रोग्राम आपदे वर्कर बिठाए हुए ने, उहनां नूं कह रहा है कि किसानां नाल गल कर रहा है। दूजे पासे किसान सड़क दे उत्ते बैठे है, असीं कह रहे हां वी तुसीं 7 साल मुख्यमंत्री रहो दिल्ली दे, आ जाओ किसानां नाल गल करो, तो उदों उह गल करन तों भज चुके ने। इस करके जिहड़ा मतलब पंजाब दे लोकां नूं गुमराह करना चाहुंदे आ केजरीवाल, ये असीं नहीं चलण देवांगे। जिहड़ी मतलब बीजेपी दी बी टीम है ये जिहड़ी आम आदमी पार्टी है, इस करके असीं अज्ज बीजेपी दे नाल जिहड़े मतलब केजरीवाल साहब ने इहनां कोले सवाल जवाब करना आया, ये सवाल जवाब तो भज चुके ने। इस करके मतलब संयुक्त किसान मोर्चा अज्ज सड़क दे उत्ते बैठा। अंदोलन चों निकली हुई पार्टी है, सो असीं कोई ड्राइंग रूम च बैठ के अपने एजेंडे जां अपने मैनीफेस्टो नहीं बनाते। व्यापारियों नाल गलबात हुई जलंधर लुधियाणा, अज्ज किसानां दीआं मुश्किलां, क्योंकि ये नरमा बैल्ट है, गुलाबी सुंडी ने बहुत नुकसान किया। थोड़े जे दो तीन साल पहले जो अकाली दल की सरकार सी उदों चिट्टी मक्खी ने नुकसान किया, हुण गड़ेमारी भी हो गई। सो किसानां नाल विचार वटांदरे उन्हां दे दुख दर्द सुनन आए सी। इस तों बाद असीं पूरा रोड मैप बना के किसानां नाल फिर दोबारा बैठांगे किवें पंजाब दी खेती नूं पैरां सिर कीता जाए, किवें पंजाब दी जिहड़ी खेती है उहनूं इक लाहेवंद धंधा बनाया जाए, ना कि घाटे दा सौदा जां मजबूरी च करन वाला इक धंधा जो बन के रह गया। किवें किसान दा पुत जिहड़ा उहनूं कोई किसी सहायक धंधियां च पा के इत्थे ही उह आपदे परिवार च रहे, ना कि उह आईलेट्स करके जां कोई होर एजेंटां दे चुंगल च फस के वह बाहरले मुल्कां वल भज रहे हैं। सो इस करके धरती दे थले वाला पानी साडा इस बैल्ट दा कहा जा रहा है कि अगले 20 साल तक मारूथल बनने के चांस ने। सो असी सारे पासे मार जा रहे हैं, थलों साडा पानी खत्म, उपर साडा पानी पोल्यूटड हो गया, तो उत्तों FCI मुकर गई, तिन्न इहो जिहे कानून लिया है कि जिस तां हुण तुहाडी फसल खरीदनी होई नहीं, क्योंकि उन्होंने छत्तीसगढ़ तो आंध्रा तो उन्होंने उधले पास्यों जिहड़ा उड़ीसा तो उन्होंने चौल मिलन लग गया, उत्थों दी फसलां चल पईआं, मतलब मौले बल्द वांगू पंजाब तो कम लैके छड्डण लगे ने। इहनूं किवें रिवाइव करना है, किवें पंजाब दे किसान नूं खुदकुशी तो रोकना है, इहदे बारे विचार करना। केजरीवाल साहब अज आए सीगे किसानां नाल गलबात कीती है, उह जिन्नियां गल्लां ने सारी कुछ मैनीफेस्टो च रखियां जाणगीआं कि अग्गे किस तरीके नाल बिल्कुल बिल्कुल इह रोड मैप बणाउण वास्ते आए सीगे। उहनां दे सुझाअ कल्ले कल्ले नोट कीते ने, किसी ने कहा कि डेयरी फार्मिंग बहुत वधिया चल सकदी है पर जे नकली दुद्ध जिहड़ा है वो बंद हो जाए। 16 लाख लीटर दुद्ध पंजाब दे विच पैदा होंदा है, जी जो कल्ला 9 लाख लीटर जिहड़ा शहर पी जाता है, बाकी रह गया सारे पंजाब वास्ते 7 लाख। तुहानूं लगता भी बाकी सारे पंजाब 7 लाख नाल सर जाता हू? नहीं, तुसीं अज उहने मुंडे ने सुझा दिता है कि तुसीं अज किसी नूं भी 2 क्विंटल पनीर कह दो, सवेरे 5 बजे तक वो पनीर दे दूंगा थोड़ा, ना वो कोई मज है ना कुछ है, क्योंकि नकली बन रहा सारा कुछ। जो नकली ये चीज़ा रुक जाए नाले तो लोगों की सेहत जी है वो नहीं खराब होगी, नाले दुध जो असली बेचूगा। अमूल क्यों बेच रहा, बेरका क्यों नहीं बेच रहा? अमूल इतने आके जोड़ा अमूल की कुल्फी, अमूल का दुध, अमूल दारा क्योंकि गल जी गुजरात तो आके इतने कम करी जाते हैं, असी क्यों नहीं इतने अपने पंजाब के किसान बेरका क्यों नहीं पैरों सिर कर सकती? पराली का घोल जो भी बारे भी कहा दिल्ली तुम बना लिया ਸਾਡਾ ਵੀ ਪਰਾਲੀ ਨੂੰ ਅੱਗ ਲਾਉਣ ਆਰਮੀ ਕਰਤੀ ਦੇ ਕਿਸਾਨਾਂ ਦੇ ਨਾਲ ਕਿਹਾ ਗਿਆ ਕਿ ਮੁਆਵਜ਼ਾ ਦੇਵਾਂਗੇ ਅਪ੍ਰੈਲ ਦੇ ਮਹੀਨੇ, ਕਿਸ ਤਰ੍ਹਾਂ ਦਾ ਕਿੰਨਾ? ਪਹਿਲਾਂ ਤਾਂ ਮੰਗ ਕੀਤੀ ਹੈ ਕਿ ਜਿਵੇਂ ਦਿੱਲੀ ਦੇ ਵਿੱਚ 50,000 ਰੁਪਏ ਹੈਕਟੇਅਰ ਯਾਨੀ ਕਿ 20,000 ਏਕੜ ਦਿੱਤਾ ਦੇ ਰਹੇ ਨੇ, ਇੱਥੇ ਦੀ ਜੇ ਕਿ ਲੋਕਲ ਕੋਸਟ ਜ਼ਿਆਦਾ ਪੈਂਦੀ ਹੈ ਕਈ ਵਾਰੀ ਠੇਕਾ ਜ਼ਿਆਦਾ ਇੱਥੇ ਆਪਣੇ ਮਹਿੰਗਾ ਪੈਂਦਾ ਵੀ ਲੋਕਲ ਕੋਸਟ ਕੱਢ ਕੇ ਜਿਹੜਾ ਚੰਨੀ ਸਾਹਿਬ ਮੁਆਵਜ਼ਾ ਦੇ ਦੇਣ, ਜੇ ਨਹੀਂ ਦਿੰਦੇ ਤਾਂ ਖੁਦਕੁਸ਼ੀ ਨਾ ਕਰਿਓ। ਕਿਰਪਾ ਕਰਕੇ ਕੇਜਰੀਵਾਲ ਜੀ ਨੇ ਕਿਹਾ ਕਿ ਅਸੀਂ 30 ਅਪ੍ਰੈਲ ਤੱਕ ਅਸੀਂ ਦੇਣਾਂਗੇ, 1 ਮਹੀਨੇ ਸੰਭਵ ਹੋ ਜਾਏਗਾ ਜੇ ਨੀਅਤ ਸਾਫ ਹੋਵੇ ਸਾਰਾ ਕੁਛ ਠੀਕ ਹੋ ਜਾਏਗਾ। ਸਵਾਲਾਂ ਜਵਾਬ ਮੁੱਖ ਮੰਤਰੀ
ਸੱਤ ਅੱਠ ਮਿੰਟ ਉਹਨਾਂ ਕੋਲ ਬੈਠੇ ਨੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਉਹ ਤਾਂ ਕਹਿੰਦੇ ਨੇ ਕੋਈ ਵੀ ਇਹ ਹੁਣ ਉਹਨਾਂ ਦੀ ਮਰਜ਼ੀ ਹੈ ਵੀਡੀਓ ਬਣੀ ਹੋਈ ਹੈ ਦੇਖ ਲਿਓ ਸੀਐਮ ਦਾ ਚਿਹਰੇ ਬਾਰੇ ਜਦੋਂ ਕਾਨਫਰੰਸ ਕਰਨਗੇ ਇਸ ਮੁੱਦੇ ਤੇ ਕਿਉਂਕਿ ਦੋ ਦਿਨ ਬਠਿੰਡੇ ਕੱਲ ਮੀਡੀਆ ਇਨਵਾਈਟ ਹੋਏਗਾ ਇਸ ਤਰੀਕੇ ਨਾਲ ਗੱਲਬਾਤ ਹੋਏਗੀ ਮੈਨੂੰ ਲੱਗਦਾ ਵੀ ਸ਼ਾਇਦ ਕੱਲ ਨੂੰ ਬਠਿੰਡੇ ਥੋੜਾ ਪ੍ਰੈਸ ਨੂੰ ਬਰੀਫਿੰਗ ਕਰਨਗੇ ਤੁਸੀਂ ਚੋਣ ਲੜੋਗੇ ਸੀਐਮ ਦਾ ਚਿਹਰਾ ਕਿਉਂ ਨਹੀਂ ਐਲਾਨਿਆ ਗਿਆ ਜੀ ਹਜੇ ਤੱਕ ਜਦੋਂ ਕਿ ਇਹੀ ਮੁੱਦਾ ਲਮਕ ਰਿਹਾ ਹਰ ਵਾਰ ਨਹੀਂ ਕਾਂਗਰਸ ਨੇ ਐਲਾਨ ਕਰ ਦਿੱਤਾ ਕਾਂਗਰਸ ਖਤਮ ਹੈ ਤੇ ਸੁਖਬੀਰ ਨੇ ਘਰੋਂ ਲੈਣਾ ਉਹਦਾ ਆਪ ਹੀ ਐਲਾਨ ਕਰਨਾ ਤੁਸੀਂ ਦੱਸੋ ਕਿਦੋਂ ਲੈਣਾ ਆਮ ਆਦਮੀ ਪਾਰਟੀ ਬੜੀ ਜਲਦੀ ਪੀਏਸੀ ਬੈਠੂਗੀ ਸਾਡੀ ਮਤਲਬ ਬੜੀ ਜਲਦੀ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਜਿੱਦਾਂ ਹੀ ਫਾਈਨਲ ਹੋ ਗਿਆ ਸਭ ਤੋਂ ਪਹਿਲਾਂ ਮਾਨ ਸਾਹਿਬ ਚੋਣ ਲੜੋਗੇ ਮਾਨ ਸਾਹਿਬ ਤੁਸੀਂ ਲੋੜ ਹੋ ਚੁੱਕੀ ਹੈ ਕਿ ਬਾਕੀ ਨਹੀਂ ਐਮਐਲਏ ਦੀ ਉਹ ਹਲਕਾ ਚਾਰਜ ਹਲਕਾ ਤੁਸੀਂ ਕਦੋਂ ਕਰ ਰਹੇ ਹੋਗੇ ਐਮਐਲਏ ਲਿਸਟ ਭਾਈ ਹੱਥ ਲੈ ਲਈ ਆਮ ਆਦਮੀ ਪਾਰਟੀ ਐਮਐਲਏ ਲਿਸਟ ਵੀ ਹੈ ਜਾਈ ਤੁਸੀਂ ਚੋਣ ਲੜੋਗੇ ਮਾਨ ਸਾਹਿਬ ਐਨਐਚਐਮ ਮੁਲਾਜ਼ਮ ਤੁਹਾਨੂੰ ਮਿਲੇ ਆ ਕੱਲ ਉਹਨਾਂ ਦਾ ਧਰਨੇ ਕੀ ਜਾਓਗੇ ਹਾਂਜੀ ਦੇਖੋ ਹਰ ਵਰਗ ਜਿਹੜਾ ਉਹ ਧਰਨੇ ਤੇ ਐਨਐਚਐਮ ਵਾਲੇ ਨੂੰ ਮਿਲੇ ਨੇ ਕਰ ਧਰਨਾ ਦੇਣਗੇ ਹੈ ਨਾ ਉਹ 623 ਜਿਹੜੇ ਟੀਚਰ ਨੇ ਉਹ ਉਹਨਾਂ ਨੇ ਮੰਗ ਪੱਤਰ ਦਿੱਤਾ ਸੋ ਮਤਲਬ ਚੰਨੀ ਸਾਹਿਬ ਆਏ ਨੇ ਇੱਕ ਲੁੱਟੀ ਹੋਈ ਜਾਂਦੀ ਟ੍ਰੇਨ ਦਾ ਇੰਜਣ ਬਦਲਤਾ ਇੰਜਣ ਬਦਲਣਾ ਡੱਬਿਆਂ 'ਚ ਤਾਂ ਨਹੀਂ ਲੁੱਟ ਹਟਣੀ ਡੱਬਿਆਂ 'ਚ ਉਹੀ ਲੁੱਟ ਚੱਲ ਰਹੀ ਹੈ ਤੋ ਕੁਛ ਨਹੀਂ ਬਦਲਿਆ ਬਸ ਸਿਰਫ ਸ਼ਹਿਰ ਬਦਲ ਗਿਆ ਹੁਣ ਪਟਿਆਲੇ ਦੀ ਬਜਾਏ ਮਰਿੰਡੇ ਚਲੇ ਗਏ ਉਹ ਧਰਨਾ ਦਿੱਲੀ ਬਹੁਤ ਗੇੜੇ ਲੱਗ ਰਹੇ ਆਪਣੀ ਨਵੀਂ ਪਾਰਟੀ ਬਣਾ ਰਹੇ ਨੇ ਚੰਨੀ ਸਾਹਿਬ ਦੇ ਦਿੱਲੀ ਬਹੁਤ ਗੇੜੇ ਲੱਗ ਰਹੇ ਨੇ ਅੱਜ ਚੰਨੀ ਗਏ ਨੇ ਕੱਲ੍ਹ ਰੰਧਾਵਾ ਗਏ ਸੀ ਮੈਨੂੰ ਇਹ ਪੁੱਛਿਆ ਗਿਆ ਕਿਤੇ ਵੱਲੋਂ ਕਿ ਚੰਨੀ ਸਾਹਿਬ 18 ਘੰਟੇ ਕੰਮ ਕਰ ਰਹੇ ਨੇ ਮੈਂ ਕਿਹਾ ਜੀ 18 ਘੰਟਿਆਂ 'ਚੋਂ 10 ਘੰਟੇ ਤਾਂ ਦਿੱਲੀ ਹੁੰਦੇ ਨੇ ਉਹ ਕਰਨਾ ਪੈਂਦਾ ਉਹਨੂੰ ਠੀਕ ਹੈ ਨਾ ਹਰ ਰੋਜ਼ ਉਹਨਾਂ ਨੂੰ ਦਿੱਲੀ ਬੁਲਾ ਲੈਂਦੇ ਨੇ ਅਤੇ ਅੱਜ ਆਹ ਹੋ ਗਿਆ ਸੋ ਇਹਨਾਂ ਦੀਆਂ ਆਪਣੀਆਂ ਲੜਾਈਆਂ ਨਹੀਂ ਅਰੂਸਾ ਤੁਹਾਡਾ ਅਰੂਸਾ ਪੰਜਾਬ ਦਾ ਮੁੱਦਾ ਹੈ ਮੇਰੇ ਲਈ ਪੰਜਾਬ ਦਾ ਮੁੱਦਾ ਉਹ ਹੈ ਜਿਹੜੇ ਮੁੰਡੇ ਟੈਂਕੀਆਂ ਦੇ ਚੜੇ ਬੈਠੇ ਨੇ ਮੇਰੇ ਲਈ ਪੰਜਾਬ ਦਾ ਮੁੱਦਾ ਉਹ ਹੈ ਜਿਹੜੇ ਮੰਤਰੀਆਂ ਦੇ ਘਰਾਂ ਮੂਹਰੇ ਟੈਂਟ ਲਾਈ ਬੈਠੇ ਨੇ ਮੇਰੇ ਲਈ ਪੰਜਾਬ ਦਾ ਮੁੱਦਾ ਉਹ ਜਿਹੜੀ ਆਂਗਣਵਾੜੀ ਵਾਲੀਆਂ ਕੁੱਟ ਖਾਈ ਜਾਂਦੀਆਂ ਨੇ ਸੋ ਮੇਰੇ ਲਈ ਪੰਜਾਬ ਦਾ ਮੁੱਦਾ ਹੈ ਜਿਹੜੇ ਕੱਚੇ ਅਧਿਆਪਕ ਟੀਚਰ ਲੈਕਚਰਾਰ ਜਿਹਨਾਂ ਨੂੰ ਇਹ ਡਰ ਹੈ ਕੱਲ੍ਹ ਨੂੰ ਕੱਢੇ ਪਰਸੋਂ ਨੂੰ ਕੱਢੇ ਕੈਪਟਨ ਸਾਹਿਬ ਵੀ ਅਮਿਤ ਸ਼ਾਹ ਨੂੰ ਕੈਪਟਨ ਸਾਹਿਬ ਵੀ ਅਮਿਤ ਸ਼ਾਹ ਨੂੰ ਮਿਲ ਰਹੇ ਨੇ ਅੱਜ ਨਹੀਂ ਮਿਲ ਸਕਦੇ ਆਪਾਂ ਟਿੱਕਰੀ ਬਾਰਡਰ ਦੇ ਪਰਮਾਰ ਸਾਹਿਬ ਦੀ ਤਿੰਨ ਮਹਿਲਾਵਾਂ ਦੀ ਅਸੀਂ ਅੱਜ ਬਹੁਤ ਬਹੁਤ ਦੁਖਦਾਇਕ ਘਟਨਾ ਉਹਨਾਂ ਨੂੰ ਮੌਤ ਸ਼ਰਧਾਂਜਲੀ ਦਿੱਤੀ ਪਹਿਲਾਂ ਮੌਤ ਦਾ ਫਿਰ ਉਦੋਂ ਫੰਕਸ਼ਨ ਹਰ ਦੁਆਲੇ ਉੱਥੇ ਜੇਮ ਸਾਹਿਬ ਹੋਰੇ ਆ ਗਏ ਅੱਜ ਉੱਤੇ ਕਾਂਡ ਵਾਪਰ ਗਿਆ ਬੀਬੀਆਂ ਦਾ ਉਹ ਤਾਂ ਜੀ ਜਦੋਂ ਆਏ ਨੇ ਟ੍ਰੇਨ 'ਚ ਬੈਠੇ ਉਦੋਂ ਬਾਅਦ ਦੀ ਗੱਲ ਹੈ ਅੱਜ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦਿੱਤੀ ਹੈ ਅਤੇ ਇਹ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਪਰਿਵਾਰ ਨੂੰ ਪੰਜਾਬ ਸਰਕਾਰ ਮੁਆਵਜ਼ਾ ਪਲੱਸ ਜਿਹੜੇ ਦੋਸ਼ੀ ਨੇ ਮਾਨ ਸਾਹਿਬ ਕੁਝ ਕਿਸਾਨ ਸੰਤੁਸ਼ਟ ਨਹੀਂ ਹੋਏ ਉਹ ਕਹਿ ਰਹੇ ਹੈ ਕਿ ਅਸੀਂ 5 ਗੱਲਾਂ ਰੱਖੀਆਂ ਸੀਗੀਆਂ 3 ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਗੱਲ ਨਹੀਂ ਰੱਖ ਪਾਏ ਦੇਖੋ ਪੋਲੀਟੀਕਲ ਪਾਰਟੀਆਂ ਦਾ ਜਿਹੜਾ ਹੈ ਉਹ ਕਿਸਾਨੀ ਦੇ ਮੁੱਦੇ ਤੇ ਅਸੀਂ ਉਹਨਾਂ ਦੇ ਨਾਲ ਪਹਿਲੇ ਦੇ ਚਾਹੇ ਲੋਕ ਸਭਾ ਚਾਹੇ ਰਾਜ ਸਭਾ ਚਾਹੇ ਦਿੱਲੀ ਦੀ ਵਿਧਾਨ ਸਭਾ ਹੁਣ ਜੇ ਉਹ ਪੋਲੀਟੀਕਲ ਸਵਾਲ ਪੁੱਛਣਗੇ ਉਹਦੇ ਵਾਸਤੇ ਤਾਂ ਫਿਰ ਆਪਾਂ ਡਿਬੇਟ ਕਿਤੇ ਹੋਰ ਕਰਦੇ ਨਹੀਂ ਉਹਨੇ ਪਿੰਡਾਂ 'ਚ ਗਏ ਕਿ ਉਹ ਪੋਲੀਟੀਕਲ ਜਿਹੜੇ ਕਿਸਾਨ ਸੰਯੁਕਤ ਮੋਰਚੇ ਵਾਲੇ ਆਏ ਸੀਗੇ ਉਹ ਪੋਲੀਟੀਕਲ ਸੀਗੇ ਜੀ ਬੰਦੇ ਜਿਹੜੇ ਆਏ ਸੀ ਹਾਂਜੀ ਵਿੱਚੋਂ ਦੇ ਉਹਨਾਂ ਦੇ ਕੁਛ ਹੈਗੇ ਸੀ ਜਿਹੜੇ ਉਹਨੇ ਪੋਲੀਟੀਕਲ ਸਵਾਲ ਪੁੱਛੇ ਹੁਣ ਜੰਮੂ ਕਸ਼ਮੀਰ ਦੀ 370 ਧਾਰਾ ਨਾਲ ਪੰਜਾਬ ਕਿਸਾਨੀ ਦਾ ਕੀ ਸਬੰਧ ਇਹ ਤਾਂ ਕੇਜਰੀਵਾਲ ਸਾਹਿਬ ਕਹਿ ਰਹੇ ਸੀ ਅਸੀਂ ਕਿਸਾਨਾਂ ਨੂੰ ਮਿਲਣਾ ਆ ਤਾਂ ਉਹਨਾਂ ਤੇ ਅਸੀਂ ਸਵਾਲ ਇਹੀ ਕੀਤਾ ਸੀ ਪਹਿਲਾ ਸਵਾਲ ਸਾਡਾ ਇਹੀ ਬਣਦਾ ਸੀ ਵੀ ਜਿਹੜਾ ਮੋਦੀ ਸਰਕਾਰ ਵੱਲੋਂ 3 ਕਾਨੂੰਨ ਬਣਾਏ ਗਏ ਨੇ ਉਹ ਸਟੇਟਾਂ ਦੇ ਅਧਿਕਾਰਾਂ ਨੂੰ ਖਤਮ ਕਰਕੇ ਕਿਉਂਕਿ ਜਿਣਸਾਂ ਦੇ ਮਤਲਬ ਬਾਰੇ 'ਚ ਫੈਸਲਾ ਦੇਣਾ ਮੰਡੀਆਂ ਦੇ ਬਾਰੇ 'ਚ ਫੈਸਲਾ ਦੇਣਾ ਇਹ ਸਟੇਟ ਸਰਕਾਰ ਦਾ ਅਧਿਕਾਰ ਹੈ ਤਾਂ ਉਹਨਾਂ ਨੇ ਇਹਨੂੰ ਖਾਰਜ ਕਰਦੇ ਹੋਏ ਖੁਦ ਇਹ ਮਤਲਬ ਦੇ ਅਧਿਕਾਰਾਂ ਦੀ ਵਰਤੋਂ ਕੀਤੀ ਵੀ ਤੁਸੀਂ ਜਿਹੜਾ ਇਹਦੇ ਬਾਰੇ ਕੀ ਸੋਚਦੇ ਹੋ ਜਿਹੜੀ 370 ਦੀ ਧਾਰਾ ਜਦੋਂ ਮਤਲਬ ਕਿ ਤੋੜੀ ਗਈ ਹੈ ਉਦੋਂ ਤੁਸੀਂ ਬੀਜੇਪੀ ਦੇ ਹੱਕ 'ਚ ਖੜੇ ਤਾਂ ਉਹ ਸਟੇਟਾਂ ਦੇ ਅਧਿਕਾਰਾਂ ਨੂੰ ਤੋੜਨ ਦਾ ਪਹਿਲਾ ਮਤਲਬ ਅਜਾਮਾ ਸੀਗਾ ਤਾਂ ਇਸ ਲਈ ਜਦੋਂ ਉੱਥੇ ਖਤਮ ਹੋਇਆ ਤਾਂ ਉਸੇ ਧਾਰਾ ਦੇ ਮੁਤਾਬਕ ਹੀ ਪੰਜਾਬ ਦੇ ਵਿੱਚ ਕੇਂਦਰ ਵੱਲੋਂ ਇਹ ਅਧਿਕਾਰ ਲੈ ਗਏ ਇਸੇ ਧਾਰਾ ਦੇ ਮੁਤਾਬਕ ਹੀ ਜਿਹੜੀ 15 ਕਿਲੋਮੀਟਰ ਪਹਿਲਾਂ BSP ਨੂੰ ਅਧਿਕਾਰ ਸੀ ਹੁਣ ਉਹ 50 ਕਿਲੋਮੀਟਰ ਦਾ ਕਰ ਦਿੱਤਾ ਗਿਆ ਤਾਂ ਤੁਸੀਂ ਉਹ 370 ਦੀ ਧਾਰਾ ਤੋੜਨ 'ਤੇ BJP ਦੇ ਹੱਕ 'ਚ ਕਿਉਂ ਖੜੇ ਤਾਂ ਇਸ ਸਵਾਲ ਦੇ ਉੱਤੇ ਕੇਜਰੀਵਾਲ ਸਾਹਿਬ ਖੜੇ ਹੋ ਗਏ ਉਹਨਾਂ ਨੇ ਉਸ ਤੋਂ ਬਾਅਦ ਸਾਡਾ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ ਕਹਿੰਦੇ ਵੀ ਇਹ ਕਿਸਾਨੀ ਦੇ ਨਾਲ ਜੁੜਦਾ ਸਵਾਲ ਨਹੀਂ ਹੈਗਾ ਇਹ ਰਾਜਾਂ ਦੇ ਵੱਧ ਅਧਿਕਾਰ ਦਾ ਗੱਲ ਹੈ ਇਹ ਕਿਸਾਨਾਂ ਨਾਲ ਨਹੀਂ ਜੁੜਦਾ ਜਦਕਿ ਸਾਰਾ ਕੁਛ ਇਸੇ ਅਧਿਕਾਰ ਦੇ ਤਹਿਤ ਸਾਡੇ ਪਾਣੀ ਦਾ ਹੱਕ ਹੈ ਇਸੇ ਅਧਿਕਾਰ ਦੇ ਹੱਕ ਸਾਡੀ ਜ਼ਮੀਨ ਦਾ ਹੱਕ ਹੈ ਇਸੇ ਅਧਿਕਾਰਾਂ ਤਹਿਤ ਸਾਡੀਆਂ ਫਸਲਾਂ ਜਿਣਸਾਂ ਦਾ ਹੱਕ ਹੈ ਕਿਉਂਕਿ ਰਾਜਾਂ ਦੇ ਅਧਿਕਾਰ ਹੀ ਲੋਕਾਂ ਦੇ ਅਧਿਕਾਰ ਨੇ ਉਹੀ ਹੀ ਕਿਸਾਨੀ ਦਾ ਅਧਿਕਾਰ ਹੈ ਤਾਂ ਇਹ ਤੋਂ ਉਹ ਸਾਫ਼ ਮਤਲਬ ਜਵਾਬ ਦੇ ਕੇ ਖੜੇ ਹੋ ਗਏ ਉਹਨਾਂ ਨੇ ਕਿਸੇ ਵੀ ਸਵਾਲ ਦਾ ਸਾਡਾ ਕੋਈ ਜਵਾਬ ਨਹੀਂ ਦਿੱਤਾ ਸਾਨੂੰ ਕੋਈ ਉਹਨਾਂ ਦੇ ਮਤਲਬ ਇਸ ਤੋਂ ਸੰਤੁਸ਼ਟੀ ਨਹੀਂ ਹੋਈ ਬਸ ਇੱਕੋ ਹੀ ਸਵਾਲ ਕੀਤਾ ਸੀ ਜਾਂ ਖੇਤੀ ਕਾਨੂੰਨਾਂ ਨਾਲ ਸੰਬੰਧੀ ਵੀ ਕੋਈ ਸਵਾਲ ਕੀਤਾ ਬਸ ਪਹਿਲਾਂ ਅਸੀਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਵੀ ਜਿਹੜਾ ਉੱਥੇ ਦਿੱਲੀ ਸਾਡੇ ਲੋਕ ਗਏ ਤੁਸੀਂ ਉਹਨਾਂ ਨਾਲ ਕੋਈ ਮੀਟਿੰਗ ਕੀਤੀ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਉਹ ਗੋਲ ਸਵਾਲ ਜਿਵੇਂ ਹੁੰਦੇ ਨੇ ਲੀਡਰਾਂ ਦੇ ਉਹ ਦਿੱਤੇ ਵੀ ਹਾਂ ਅਸੀਂ ਪ੍ਰਬੰਧ ਕੀਤਾ ਅਸੀਂ ਫਲਾਨਾ ਕੀਤਾ ਜਦਕਿ ਉੱਥੇ ਪ੍ਰਬੰਧ ਸਾਡੇ ਦੂਸਰੇ ਲੋਕਾਂ ਨੇ ਕਰਦੇ ਨੇ ਆਮ ਵਿਦੇਸ਼ਾਂ 'ਚੋਂ ਵੀ ਪ੍ਰਬੰਧ ਹੋਇਆ ਲੋਕਾਂ ਦਾ ਸਹਿਯੋਗ ਹੈ ਚਲੋ ਉਹਦੇ ਵਿੱਚ ਇਹਨਾਂ ਨੇ ਵੀ
ਉਹਦੇ ਉੱਤੇ ਤੁਸੀਂ ਕੀ ਬੋਲਣਾ ਚਾਹੁੰਦੇ ਹੋ? ਹੋਰ ਸਾਡੇ ਸਵਾਲ ਸੀ ਇਹਨਾਂ ਸਵਾਲਾਂ ਦੇ ਨਾਲ ਜੁੜਦੇ ਵੀ ਕਾਰਪੋਰੇਟ ਘਰਾਣੇ ਨੇ ਜਿਹੜੇ ਪ੍ਰਾਈਵੇਟੇਸ਼ਨ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਸਹੀ ਨੇ ਜਾਂ ਗਲਤ ਨੇ? ਕੀ ਤੁਸੀਂ ਸੱਤਾ 'ਚ ਆਉਣ ਤੋਂ ਬਾਅਦ ਪ੍ਰਾਈਵੇਟੇਸ਼ਨ ਦਾ ਖਾਤਮਾ ਕਰੋਗੇ ਅਤੇ ਸਰਕਾਰੀ ਅਦਾਰਿਆਂ ਨੂੰ ਮਤਲਬ ਪ੍ਰਫੁੱਲਿਤ ਕਰੋਗੇ ਜਾਂ ਉਹਨਾਂ ਨੂੰ ਬਰਾਬਰ ਉਵੇਂ ਚੱਲਣ ਦਿਓਗੇ? ਇਹ ਸਵਾਲ ਬਾਅਦ ਦੇ ਸਵਾਲ ਸੀ, ਪਰ ਉਹ ਪਹਿਲੇ ਸਵਾਲ 370 ਤੋਂ ਹੀ ਖੜੇ ਹੋ ਗਏ, ਉਹ ਤਾਂ ਜਵਾਬ ਦੇਣ ਤੋਂ ਮੁਨਕਰ ਹੋ ਗਏ, ਕਹਿੰਦੇ ਇਹ ਕਿਸਾਨਾਂ ਦਾ ਸਵਾਲ ਹੀ ਨਹੀਂ। ਇਸ ਕਰਕੇ ਉਹਨਾਂ ਨੇ ਕੋਈ ਸਵਾਲ ਦਾ ਜਵਾਬ ਹੈ ਜਿਹੜਾ ਉਹ ਨਹੀਂ ਦਿੱਤਾ। ਮਤਲਬ ਚਾਹੇ ਉਹ ਲੁਧਿਆਣਾ ਪਹੁੰਚੇ ਜਾਂ ਫਿਰ ਜਲੰਧਰ ਪਹੁੰਚੇ ਅਤੇ ਅੱਜ ਜਿਹੜਾ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਪਹੁੰਚੇ। ਕਿਸਾਨ ਜਿਹੜੇ ਬੜੇ ਲੰਬੇ ਸਮੇਂ ਬਹੁਤ ਵੱਡਾ ਜਿਹੜਾ ਕਿਸਾਨਾਂ ਨੂੰ ਭਰੋਸਾ ਦਿੱਤਾ ਜਿੱਥੇ ਕਿਸਾਨਾਂ ਜਿਹੜੀ ਲਗਾਤਾਰ ਖੜੇਮਾਰੀ ਪੈਂਦੀ ਹੈ, ਫਸਲ ਖਰਾਬ ਹੁੰਦੀ ਹੈ ਕਿ ਕੋਈ ਵੀ ਸੁਸਾਈਡ ਨਾ ਕਰੇ, ਆਪਣੀ ਆਤਮ ਹੱਤਿਆ ਨਾ ਕਰੇ। ਤਾਂ ਆਮ ਆਦਮੀ ਪਾਰਟੀ ਇਸ ਗੱਲ ਨੂੰ ਬਿਲਕੁਲ ਕਿਸਾਨਾਂ ਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਕੋਈ ਵੀ ਕਿਸਾਨ ਅਜਿਹਾ ਕਦਮ ਨਹੀਂ ਚੁੱਕਦਾ ਜਿਹੜਾ ਉਹ ਮਜ਼ਬੂਰ ਹੋ ਗਿਆ ਖੁਦਕੁਸ਼ੀ ਵੱਲ। ਅੱਜ ਤੱਕ ਅਨੇਕਾਂ ਦੁਖੀ ਭੈਣ ਭਰਾਵਾਂ ਦੇ ਘਰਾਂ ਨੂੰ ਵਸਾਉਣ ਵਾਲੇ ਮਨੀਸ਼ ਆਚਾਰੀਆ, ਸੰਪਰਕ ਕਰੋ 9969000755, ਪਤਾ ਫਗਵਾੜਾ ਪੰਜਾਬ। ਤਕਦੀਰ ਕਦੋਂ ਬਦਲੇਗੀ? ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਖੋਇਆ ਪਿਆਰ ਵਾਪਸ ਪਾਉਣਾ, ਲਵ ਮੈਰਿਜ, ਸੌਦਨ ਦੁਸ਼ਮਣ ਤੋਂ ਛੁਟਕਾਰਾ, ਜ਼ਮੀਨੀ ਝਗੜਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਿਦੇਸ਼ 'ਚ ਪੱਕਾ ਹੋਣਾ, ਕਰਜ਼ਾ ਮੁਕਤੀ ਦੇ ਵਿਸ਼ੇਸ਼ ਉਪਾਅ ਜਾਣੋ, ਗੁਪਤ ਵਸ਼ੀਕਰਨ ਕਰਾਓ, ਮਨ ਚਾਹ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ, ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। 9969000755।